ਸ਼ੇਕਾਲ ਮੈਂ ਹਾਂ ਜਗਰੂਪ ਕੌਰ ਤੇ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬ ਟੀਵੀ। ਗਲੋਬਲ ਪੰਜਾਬ ਟੀਵੀ ਤੇ ਹੁਣ ਗੱਲ ਕਰਾਂਗੇ ਉਹਨਾਂ ਭਾਰਤੀਆਂ ਦੀ ਜੋ ਕਿ ਇਸ ਵੇਲੇ ਅਮਰੀਕਾ ਦੇ ਵਿੱਚ ਆਪਣੇ ਭਵਿੱਖ ਨੂੰ ਲੈ ਕੇ ਗਏ ਹੋਏ ਨੇ, ਪਰ ਉਹਨਾਂ ਤੇ ਡਿਪੋਰਟ ਹੋਣ ਦਾ ਖਤਰਾ ਛਾਇਆ ਹੋਇਆ ਜਿਸ ਨੂੰ ਲੈ ਕੇ ਉਹ ਚਿੰਤਾ ਦੇ ਵਿੱਚ ਨੇ। ਦੋ ਬਿੱਲ ਪਾਸ ਕੀਤੇ ਗਏ ਨੇ ਜਿਨ੍ਹਾਂ ਨੇ ਵਿਦਿਆਰਥੀਆਂ ਨੂੰ ਫਿਕਰਾਂ ਦੇ ਵਿੱਚ ਪਾ ਦਿੱਤਾ। ਉੱਥੇ ਇਹਨਾਂ ਵਿਦਿਆਰਥੀਆਂ ਦਾ ਸਾਥ ਦੇਣ ਦੇ ਲਈ ਪੰਜਾਬੀ ਅਮਰੀਕਨ ਐਸੋਸੀਏਸ਼ਨ ਦੇ ਕਾਰਜਕਾਰੀ ਸਕੱਤਰ सतनाम सिंह चाहल वालों एक पहल की गई है। उन्होंने वालों सैनेट को चिट्ठी लिखी गई है जिस दे विच उन्होंने अपील की है कि इन्हां 2 लाख विद्यार्थियों घरों बेकार ना किया जाए। घरों बेकार करने का भाव यह है कि जिहड़े विद्यार्थी हुण उत्थे पढ़न दे लई गए ने उन्हां दा रहन बसेरा उत्थे हो चुके, उन्होंने डिपोर्ट ना किया जाए। इस मामले ते पूरी जानकारी दे लई साडे नाल जुड़ चुके ने सतनाम सिंह चाहल जी, जिहड़े हुण साडे नाल जुड़ के सानू पूरी जानकारी देणगे। हाँ जी सर, मैं तुहानू पुछना चाहांगी कि इस जिहड़ा तुसी चिट्ठी लिखी है इसका तुहानू कोई जवाब आया हुण तक? नहीं, अजे मैं तड़के दी लिखी है, मैं 4 बजे सारा काम करके फिर लिखी है, मे बी कुछ दिनों बाद आएगा जी। जी सर, ते जिहड़े प्रवासी विद्यार्थियों नू डिपोर्ट करन दी गल कीती जा रही है उस ते तुहाडा हले तक प्रोसैस क्या जा रहा है कि जा रही है, तो उत्थे ही जेकर गल की जाए हुण जिहड़ी तुसी सरकार नू अपील की है, मान लो कि सरकार वालों अपील नहीं मनी जाती तो तुहाडा अगला पड़ा की होएगा, तुसी अगला कदम की चुकोगे? देखो, सब तो पहला मैं थोड़ी जी एक ब्रीफ इंट्रोडक्शन तुहानू दे दवां इन्हां बिलां दे बारे। पहला एक अमेरिका गवर्नमेंट ने डाका जिहड़ा एक कानून बनाया सी, जिहड़ा जिहड़े इत्थे आउण वाले जिहड़े बच्चे सी ना, चाहे वह स्टूडेंट बच्चे सी चाहे वह ड्रीमर सीगे, उन्हां नूं वह प्रोटेक्ट करदा सी एज ए इमीग्रेंट। अच्छा, वह उन्हां विचों कुछ वापस भी चले गए, कुछ रह भी गए, लेकिन हुण जिहड़ा पिछले साल दे आखरी तिमाही दे विच इत्थों दे जिहड़े लगभग 2 दर्जन जिहड़े आ सैनेटर, सॉरी सैनेटर नहीं, जिहड़े हाउस ऑफ रिप्रेजेंटेटिव दे मैंबर आ, उन्हां विच डेमोक्रेटिक भी शामिल है, उन्हां विच रिपब्लिक पार्टी दे भी मैंबर शामिल है, उन्हां ने एक 2 बिल जिहड़े आ हाउस ऑफ रिप्रेजेंटेटिव दे विच पिछले साल दी आखरी तिमाही दे विच पेश कीते सीगे, जिन्हां नूं ਇਹਨਾਂ 2 दर्जन ਦੇ ਕਰੀਬ ਮੈਂਬਰਾਂ ਨੇ ਸਪਾਂਸਰ ਕੀਤਾ ਸੀ। ਉਹਨਾਂ ਬਿੱਲਾਂ ਦਾ ਨਾਂ ਹੈਗਾ ਬਿੱਲ S2753 ਤੇ ਦੂਜਾ ਬਿੱਲ ਜਿਹੜਾ ਸੀਗਾ ਉਹ HR 4331 ਸੀਗਾ। ਇਹਨਾਂ 2 ਬਿੱਲ ਜਿਹੜੇ ਆ ਹਾਊਸ ਦੇ ਸਾਰੀ ਪ੍ਰੋਸੈਸ ਚੋਂ ਪਾਸ ਹੁੰਦੇ ਹੋਏ ਇਹ ਹਾਊਸ ਆਫ ਜਿਹੜਾ ਹਾਊਸ ਦੇ ਵਿੱਚੋਂ ਇਹ ਪਾਸ ਹੋ ਗਿਆ ਸੀ ਸਾਰੇ ਪ੍ਰੋਸੈਸ ਵਿੱਚੋਂ ਨਿਕਲਦੇ ਹੋਏ, ਲੇਕਿਨ ਅਨਫਾਰਚੂਨੇਟਲੀ ਇਹ ਜਿਹੜੇ ਬਿੱਲ ਆ ਇਹ ਦੋਨੋਂ ਕਾਨੂੰਨ ਬਣਨ ਲਈ ਸੈਨੇਟ ਵਿੱਚ ਨਹੀਂ ਜਾ ਸਕੇ, ਮੇ ਬੀ ਡਿਊ ਟੂ ਸਮ ਪੋਲੀਟੀਕਲ ਰੀਜ਼ਨ ਸਮ ਅਦਰ ਰੀਜ਼ਨ। ਅੱਛਾ, ਇਸੇ ਲਈ ਜਿਹੜਾ ਇਹ ਜਿਹੜੇ ਬੱਚੇ ਉੱਥੇ 2 ਲੱਖ ਦੇ ਕਰੀਬ ਕਰੀਬ ਰਹਿ ਰਹੇ ਆ, ਉਹਨਾਂ ਵਿੱਚੋਂ 75% ਇੰਡੀਅਨ ਆ, ਉਹਨਾਂ ਦੇ ਉੱਤੇ ਡੈਪੋਟੇਸ਼ਨ ਦੀ ਜਿਹੜੀ ਤਲਵਾਰ ਆ ਉਹ ਲਟਕਦੀ ਆ ਰਹੀ ਆ, ਤੇ ਜਿਹਨੇ ਵੀ ਬੱਚੇ ਇੱਥੇ ਰਹਿੰਦੇ ਆ ਇਹੋ ਜਿਹੇ ਉਹਨਾਂ ਦਾ ਜਿਹੜਾ ਦਿਨ ਰਾਤ ਦੀ ਜਿਹੜੀ ਆ ਨੀਂਦ ਆ ਉਹ ਇਸ ਕਰਕੇ ਖਰਾਬ ਹੋ ਰਹੀ ਆ ਕਿ ਕਿਸੇ ਲੈਵਲ ਤੇ ਆਣ ਕੇ ਉਹਨਾਂ ਨੂੰ ਇੱਥੋਂ ਡਿਪੋਰਟ ਨਾ ਕਰ ਦਿੱਤਾ ਜਾਵੇ। ਹਾਂਜੀ ਜੀ, ਤੇ ਕਿਹਾ ਜਾ ਸਕਦਾ ਕਿ ਬੱਚਿਆਂ ਨੂੰ ਇਸ ਚੀਜ਼ ਦਾ ਡਰ ਸਤਾ ਰਿਹਾ, ਉਹਨਾਂ ਨੂੰ ਇਸ ਚੀਜ਼ ਦਾ ਖਦਸ਼ਾ ਕਿ ਉਹਨਾਂ ਨੂੰ ਡਿਪੋਰਟ ਨਾ ਕਰ ਦਿੱਤਾ ਜਾਵੇ, ਤੇ ਜਿਹੜੇ ਹੁਣ ਪ੍ਰਵਾਸੀ ਹੋ ਚੁੱਕੇ ਨੇ ਅਤੇ ਉਹ ਹੁਣ ਅਮਰੀਕਾ ਦੇ ਮੁਤਾਬਕ ਢਲ ਚੁੱਕੇ ਨੇ, ਉਹਨਾਂ ਦੀ ਜ਼ਿੰਦਗੀ ਤੇ ਇਸ ਦਾ ਅਸਰ ਪੈਂਦਾ ਨਜ਼ਰ ਆਵੇਗਾ? ਡੈਫੀਨਟ ਜਦ ਉਹ ਇਸ ਜਿਹੜੇ ਬਿੱਲ ਪਾਸ ਕੀਤੇ ਸੀ ਇਹ ਇੱਥੋਂ ਦੇ ਜਿਹੜਾ ਪੋਲੀਟੀਕਲ ਇਮੀਗ੍ਰੇਸ਼ਨ ਸਿਸਟਮ ਸੀਗਾ ਨਾ ਉਹਦੇ ਵਿੱਚ ਜਿਹੜੇ ਕਮੀਆਂ ਪੇਸ਼ੀਆਂ ਸੀ ਇਹ ਉਹਨਾਂ ਨੂੰ ਦੂਰ ਕਰਨ ਦੇ ਲਈ ਉਹ ਬੱਚਿਆਂ ਨੂੰ ਹੋਰ ਜ਼ਿਆਦਾ ਪ੍ਰੋਟੈਕਟ ਕਰਨ ਲਈ ਪੇਸ਼ ਕੀਤੇ ਗਏ ਜਾਂ ਉਹ ਪਾਸ ਕੀਤੇ ਗਏ, ਲੇਕਿਨ ਇਹਦੇ ਨਾਲ ਵੀ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਕਿਉਂਕਿ ਇਹ ਦੋਨੋਂ ਬਿੱਲ ਅਜੇ ਤੱਕ ਕਾਨੂੰਨ ਨਹੀਂ ਬਣ ਸਕੇ ਉੱਥੇ। ਤੇ ਜਿਹੜੇ 2 ਬਿੱਲ ਆ ਅਸੀਂ ਬੇਨਤੀ ਕੀਤੀ ਆ ਹਾਊਸ ਦੇ ਮੈਂਬਰਾਂ ਨੂੰ ਕਿ ਅਸੀਂ ਬੇਨਤੀ ਕੀਤੀ ਆ ਦੋ ਜਿਹੜੇ ਸਾਡੇ ਕੈਲੀਫੋਰਨੀਆ ਦੇ ਸੈਨੇਟਰ ਹੈਗੇ ਆ, ਹਰ ਇੱਕ ਸਟੇਟ ਨੂੰ 2 ਹੀ ਮਿਲਦੇ ਆ, ਉਹਨਾਂ ਦੋਵਾਂ ਨੂੰ ਮੈਂ ਚਿੱਠੀ ਲਿਖੀ ਆ ਕਿ ਜਿਹੜੇ 2 ਦਰਜਨ ਦੇ ਕਰੀਬ ਹਾਊਸ ਦੇ ਮੈਂਬਰ ਹੈਗੇ ਆ ਜਿਹੜੇ ਜਿਹਨਾਂ ਨੇ ਇਸ ਬਿੱਲਾਂ ਨੂੰ ਸਪੋਂਸਰ ਕੀਤਾ ਆ, ਤੁਸੀਂ ਉਹਨਾਂ ਦੀ ਸਪੋਰਟ ਲਈ ਅੱਗੇ ਆਓ
और जो भी कानूनी कमियां है इन्हां दोवां बिलां दे विच उन्हां नूं पूरा करन दी इहनूं कानून दा रूप जिहड़ा अजे कोई हुण स्टेटस नहीं, सिर्फ इना ही स्टेटस आ के हाउस विचों सारे प्रोसेस नूं पार करदिआं ये दोवें बिल पास हो चुके आ। जद तक ये जिहड़ा बिल आ ये कानून नहीं बनदे, हुण जिहड़ा एक नवा बिल आ वह हाउस विच सैनेट वर्शन दे तौर ते उहदा नां हैगा जी NDAA, ये एक लिआंदा जा रहा आ। और अगर ये बिल जिहड़ा पेश हुंदा आ तां उहदे विच जिहड़े इत्थे दे बच्चे आ वह ਉਹਨਾਂ ਨੂੰ ਇਮੀਗ੍ਰੇਸ਼ਨ ਵੱਲੋਂ ਕੋਈ ਖਾਸ ਜਿਹੜੀ ਆ ਉਹ ਪ੍ਰੋਟੈਕਸ਼ਨ ਮਿਲ ਜਾਏਗੀ। ਔਰ ਉਹਨਾਂ ਦਾ ਜਿਹੜਾ ਦੇਸ਼ ਵਿੱਚੋਂ ਦੇਸ਼ ਨਿਕਾਲਾ ਦਿੱਤਾ ਜਾਣਾ ਜਿਹੜਾ ਉਹਦਾ ਡਰ ਭੈ ਜਾਂ ਜਿਹੜੀ ਉਹਨਾਂ ਦੇ ਉੱਤੇ ਤਲਵਾਰ ਲਟਕਦੀ ਆ ਉਹਦੇ ਵਿੱਚੋਂ ਉਹਨਾਂ ਨੂੰ ਇੱਕ ਰਾਹਤ ਜੀ ਮਿਲ ਜਾਊਗੀ। ਅਸੀਂ ਅਸੀਂ ਕਮਿਊਨਿਟੀ ਨੂੰ ਵੀ ਇਸ ਚਿੱਠੀ ਰਾਹੀਂ ਬੇਨਤੀ ਕੀਤੀ ਆ ਕਿ ਜਿੱਥੇ ਜਿੱਥੇ ਵੀ ਕੋਈ ਇੰਡੀਅਨ ਕਮਿਊਨਿਟੀ ਦੇ ਸੱਜਣ ਬੈਠੇ ਆ ਉਹ ਆਪੋ ਆਪਣਾ ਜਿਹੜਾ ਪੋਲੀਟੀਕਲ ਪ੍ਰੈਸ਼ਰ ਜਿਹੜਾ ਆਪੋ ਆਪਣੇ ਤਰੀਕੇ ਨਾਲ ਰੱਖਦੇ ਆ। ਅਸੀਂ ਉਹਨਾਂ ਸਾਰਿਆਂ ਨੂੰ ਵੀ ਕਿਹਾ ਹੈਗਾ ਕਿ ਸਾਡੇ ਕਮਿਊਨਿਟੀ ਵੱਲੋਂ ਜਿਹੜਾ ਪੋਲੀਟੀਕਲ ਤੌਰ ਦੇ ਉੱਤੇ ਇਹ ਲਾਅ ਮੇਕਰ ਦੇ ਉੱਪਰ ਇਸ ਗੱਲ ਦਾ ਦਬਾਅ ਪਾਇਆ ਜਾਣਾ ਚਾਹੀਦਾ ਤਾਂ ਕਿ ਕੋਈ ਐਸਾ ਇਹ ਕਾਨੂੰਨ ਜਿਹੜਾ ਹੁਣ ਜਿਹੜੀ ਚਰਚਾ ਚੱਲ ਰਹੀ ਆ ਉਹ ਪਾਸ ਹੋ ਕੇ ਇੱਕ ਕਾਨੂੰਨ ਦਾ ਦਰਜਾ ਜਿਹੜਾ ਅਖਤਿਆਰ ਕਰ ਸਕੇ ਔਰ ਸਾਡੇ ਜਿਹੜੇ ਬੱਚੇ ਆ ਇਹਨਾਂ ਨੂੰ ਜਿਹੜੀ ਉੱਥੇ ਜਿਹੜਾ ਉਹਨਾਂ ਦੀ ਤਲਵਾਰ ਲਟਕਦੀ ਆ ਡੈਪੋਟੇਸ਼ਨ ਦੀ ਉਹ ਉਹਨਾਂ ਦੇ ਸਿਰ ਦੇ ਉੱਤੋਂ ਖਤਮ ਹੋ ਸਕੇ। ਜੀ ਸਰ, ਸਰ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਾਂਗੀ ਕਿ ਜਿਹੜੇ ਤੁਸੀਂ 75% ਵਿਦਿਆਰਥੀ ਕਹੇ ਨੇ ਇਹਨਾਂ ਦੇ ਵਿੱਚ ਪੰਜਾਬੀ ਕਿੰਨੇ ਨੇ? ਨਹੀਂ ਦੇਖੋ ਇਹੋ ਜੀ ਸਾਡਾ ਕੋਈ ਸਾਡੇ ਕੋਲ ਕੋਈ ਨੰਬਰ ਨਹੀਂ। ਇਹ ਜਿਹੜੇ 75% ਦੀ ਨੰਬਰ ਹੈਗਾ ਨਾ ਮੈਂ ਤੁਹਾਨੂੰ ਦਿੱਤਾ, ਇਹ ਨੰਬਰ ਇੱਕ ਕਾਟੋ ਇੰਸਟੀਚਿਊਟ ਹੈਗੀ ਆ ਜਿਹੜੀ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਐਜੂਕੇਸ਼ਨ ਦੇ ਵਿਸ਼ਿਆਂ ਦੇ ਉੱਤੇ ਸਰਵੇ ਕਰਦੀ ਰਹਿੰਦੀ ਆ ਗਾਏ ਬਗਾਏ ਟਾਈਮ ਆਉਣ 'ਤੇ। ਇਹ ਉਹਨਾਂ ਵੱਲੋਂ ਸਰਵੇ ਕਰਨ ਤੋਂ ਬਾਅਦ ਇਹ ਨੰਬਰ ਦਿੱਤੇ ਗਏ ਆ। ਇਹਦੇ ਵਿੱਚ ਕੋਈ ਇਸ ਗੱਲ ਦਾ ਕਲੀਅਰੈਂਸ ਹੈ ਨਹੀਂ ਗੀ ਇਹਨਾਂ ਵਿੱਚ ਪੰਜਾਬੀ ਕੋਈ ਹੈ ਜਾਂ ਨਹੀਂ ਹੈ, ਜੇ ਹੈ ਤਾਂ ਕਿੰਨੇ ਪਰਸੈਂਟ ਹੈਗੇ ਆ, ਇਹਦੇ ਬਾਰੇ ਸਾਡੇ ਕੋਲ ਅਜੇ ਕੋਈ ਨੰਬਰ ਨਹੀਂ ਹੈਗਾ ਜੀ। ਠੀਕ ਹੈ ਸਰ, ਅਤੇ ਸਰ ਇੱਕ ਛੋਟਾ ਜਿਹਾ ਸਵਾਲ ਹੋਰ ਸੀਗਾ ਕਿ ਜਿਵੇਂ ਹੁਣ ਬੱਚੇ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਉਹਨਾਂ ਨੂੰ ਡਰ ਹੈ ਕਿ ਕਿਤੇ ਉਹਨਾਂ ਨੂੰ ਡਿਪੋਰਟ ਨਾ ਕਰ ਦਿੱਤਾ ਜਾਵੇ, ਤਾਂ ਇਸ ਵੇਲੇ ਉਹ ਬੱਚੇ ਹੁਣ ਕਿੱਥੇ ਰਹਿ ਰਹੇ ਨੇ? ਕਿ ਉਹ ਸ਼ਰਿਆਂ ਮਤਲਬ ਜਿੱਥੇ ਉਹਨਾਂ ਦੀ ਪੜ੍ਹਾਈ ਚੱਲਦੀ ਹੈ ਜਾਂ ਕੁਛ ਕਹਿ ਸਕਦੇ ਰਹਿਣ ਬਸੇਰਾ ਉੱਥੇ, ਜਾਂ ਫਿਰ ਉਹ ਕਿਸੇ ਹੋਰ ਸੁਰੱਖਿਅਤ ਥਾਂ 'ਤੇ ਨੇ, ਜਾਂ ਫਿਰ ਕਿਹਾ ਜਾ ਸਕਦਾ ਕਿ ਅਜੇ ਇਹੋ ਜਿਹਾ ਮੈਂ ਨਹੀਂ ਸਮਝਦਾ ਕਿਸੇ ਨੂੰ ਇੱਥੇ ਹਾਈਡ ਹੋਣ ਦੀ ਲੋੜ ਆ ਜਾਂ ਡੈਪੋਟੇਸ਼ਨ ਤੇ ਬਚਣ ਲਈ ਕੋਈ ਇਲੀਗਲ ਕੰਮ ਦੀ ਲੋੜ ਆ, ਇਹ ਅਜਿਹੀ ਗੱਲ ਕੋਈ ਨਹੀਂ ਹੈਗੀ। ਸਾਰੇ ਇੱਥੇ ਰਹਿ ਰਹੇ ਆ ਔਰ ਇਹਦੇ ਵਿੱਚ ਕੁਛ ਜਿਹੜੀਆਂ ਹੁਣ ਨਵੀਆਂ ਸ਼ਰਤਾਂ ਐਡ ਹੋਈਆਂ ਆ ਵੀ ਕੋਈ ਬੱਚੇ ਜਿਹੜੇ ਆ ਇੱਥੇ ਲੀਗਲ ਤੌਰ 'ਤੇ ਪੜ੍ਹਾਈ ਲਈ ਸਟੂਡੈਂਟ ਵੀਜ਼ੇ 'ਤੇ ਜਾਂ ਇਹੋ ਜਿਹਾ ਆਪਣੇ ਪਰਿਵਾਰਾਂ ਦੇ ਨਾਲ ਆਏ ਆ ਉਹਨਾਂ ਦਾ ਇਸ ਦੇਸ਼ ਦੇ ਵਿੱਚ ਘੱਟੋ ਘੱਟ 10 ਸਾਲ ਦੇ ਸਮੇਂ ਤੱਕ ਰਹਿਣਾ ਜ਼ਰੂਰੀ ਆ, ਤਾਂ ਹੀ ਉਹ ਇੱਥੇ ਆਪਣੇ ਆਪ ਵੱਲੋਂ ਇੱਕ ਜਿਹੜੀ ਕਾਨੂੰਨੀ ਪ੍ਰਕਿਰਿਆ ਮੇਰੀ ਇੱਥੇ ਸਟੇ ਹੋਣ ਲਈ ਉਹਦੇ ਲਈ ਉਹ ਐਪਲੀਕੇਸ਼ਨ ਦੇ ਸਕਦੇ ਆ। ਅਗਰ ਇਹ ਜਿਹੜੀਆਂ ਕਾਨੂੰਨੀ ਸ਼ਰਤਾਂ ਆ ਹਜੇ ਤਾਂ ਇਹ ਪ੍ਰੋਸੈਸ ਦੇ ਵਿੱਚ ਆ, ਅਗਰ ਇਹ ਕਾਨੂੰਨੀ ਸ਼ਰਤਾਂ ਥੋੜੀਆਂ ਉਹ ਪੂਰੀਆਂ ਕਰਦੇ ਆ, ਪੂਰੀਆਂ ਕਰ ਸਕਣੀਆਂ ਮੇਰੇ ਹਿਸਾਬ ਨਾਲ ਕੋਈ ਮੁਸ਼ਕਲ ਨਹੀਂ, ਜਿਸ ਤਰ੍ਹਾਂ ਮੈਂ ਸਾਰਾ ਕੁਛ ਸਟੱਡੀ ਕੀਤਾ ਆ, ਤਾਂ ਉਹ ਬੱਚੇ ਜਿਹੜੇ ਆ ਆਪਣੀ ਐਪਲੀਕੇਸ਼ਨ ਅਪਰੂਵ ਹੋਣ ਤੋਂ ਬਾਅਦ ਇੱਥੇ ਪੱਕੇ ਤੌਰ ਦੇ ਉੱਤੇ ਰਹਿ ਸਕਣਗੇ। ਜੀ ਸਰ, ਅਤੇ ਇੱਕ ਸਵਾਲ ਹੋਰ ਪੁੱਛਣਾ ਚਾਹੂੰਗੀ ਕਿ ਜੇਕਰ ਮੰਨ ਲਓ ਇਸ ਬਿੱਲ ਦੇ ਵਿੱਚ ਸੋਧ ਨਹੀਂ ਹੁੰਦਾ ਜਿੱਦਾਂ ਕਿਹਾ ਜਾ ਰਿਹਾ, ਜਾਂ ਫਿਰ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਸੀਂ ਗੱਲਾਂ ਕਰ ਰਹੇ ਹਾਂ ਜੋ ਅਸੀਂ ਚਾਹੁੰਦੇ ਹਾਂ ਅਜਿਹਾ ਕੁਝ ਨਹੀਂ ਹੁੰਦਾ, ਤਾਂ ਫਿਰ ਇਹਨਾਂ ਬੱਚਿਆਂ ਦਾ ਭਵਿੱਖ ਕੀ ਹੋਵੇਗਾ? ਮੇਰੇ ਹਿਸਾਬ ਨਾਲ ਅਜਿਹੇ ਹਜੇ ਕੋਈ ਚਾਂਸ ਨਹੀਂ। ਇੱਕ ਸਾਡੇ ਇੱਥੇ ਸੰਸਥਾ ਹੈਗੀ ਆ, ਇੱਕ ਕੁੜੀ ਆ ਅਰਾਊਂਡ ਮੇਰੇ ਖਿਆਲ 21 ਸਾਲ ਦੀ ਉਮਰ ਜਿਹੜੀ ਉਹ ਪਾ ਚੁੱਕੀ ਆ, ਜਿਹੜੀ ਉਹ ਵਿਕਟਿਮ ਵੀ ਹੈਗੀ ਆ ਇਹ ਸਾਰੇ ਕੇਸ ਲਈ, ਔਰ ਉਹਨੇ ਬਹੁਤ ਜੋਸ਼ ਲਈ ਇਹ ਯਤਨ ਜਿਹੜੇ ਆਰੰਭੇ ਆ ਉਹ ਸਾਰੇ ਆਪਣੇ ਜਿੰਨੇ ਸੋਰਸ ਆ ਹੀਲੇ ਵਸੀਲੇ ਆ ਉਹ ਉਹਨਾਂ ਨੂੰ ਵਰਤ ਕੇ ਆਪਣਾ ਕੰਮ ਕਾਰ ਵੀ ਕਰਦੀ ਆ ਔਰ
ਦੋ ਨੰਬਰ ਦੇ ਉੱਤੇ, ਦੋ ਨੰਬਰ ਦਾ ਮਤਲਬ ਇਹ ਆ ਕੰਮ ਕਾਰ ਤੋਂ ਇਲਾਵਾ ਵੀ ਉਹਨੇ ਇੱਕ ਐਨਜੀਓ ਚਲਾ ਰੱਖੀ ਹੈ ਇਸ ਕੰਮ ਦੇ ਲਈ। ਉਹ ਫੁੱਲ ਟਾਈਮ ਆਪਾਂ ਕਹਿ ਸਕਦੇ ਹਾਂ ਕਿ ਫੁੱਲ ਟਾਈਮ ਅਜਿਹੇ ਕੇਸਾਂ ਨੂੰ ਹੱਲ ਕਰਨ ਦੇ ਲਈ ਉਹ ਯਤਨ ਵੀ ਕਰ ਰਹੀ ਆ, ਜਿਹਦੇ ਵਿੱਚ ਉਹ ਆਪ ਖੁਦ ਵੀ ਵਿਕਟਿਮ ਹੈਗੀ ਆ। ਇਹ ਉਹਦਾ ਨਾਂ ਹੈਗਾ ਆ ਵਰਿੰਦਾ ਪੁੰਜ ਕਰਕੇ ਜੀ। ਹਾਂਜੀ जी सतनाम जी, इस पूरी जानकारी दे ली बहुत बहुत शुक्रिया तुहाडा। तुसी जो साडे दर्शकां नू जिन्हां विद्यार्थियों इस गल की चिंता सता रही है उन्हां दे लई तुसी जो सुनेहा दिता है, जो अपनी गल रखी है, वो पूरी जानकारी देने दे लई बहुत बहुत शुक्रिया। धन्यवाद तुहाडा ग्लोबल पंजाब टीवी दे नाल जुड़न दे लई। सत श्री अकाल सर। सत श्री अकाल।